मैं पढ़िया लिखिया कोई नहीं घर आए मेरे करद स्कूल नाम उस्ताद दित्तू को जा बड़ा सिखदार उस्ताद दित्तू इस वास्ते मेरा ना तू मेरे को आया कर मैं तेरे तरीम हासिल करा तो ना मेरा कि तू मेरे डेरे से आ जा कर सारी गल हथ मैं बड़ा सिखदार अज मेरे कोई शह नहीं आऊगी ना हूं आऊगी वह भी कोई पढ़े लिखे नजीर कि चलो चंगी गल है ना तक भी कभी है चलो बड़ी गल है परेशानी है तेन चलो चंगी गल जिन्ना तेन माड़ा बना छ बड़ी गल बड़ी खुशी हुई मसला बन गया बड़ा डर और तू शीशे च मुंह में फिर तेरे मुंह में मसला नहीं है चल दस मैं की कर सकना मेरा ब्याह और तेरा ब्याह हो
काइनो मान लो बल्ला अब की करी में तुझे हो गया तेरा दिल सुभान अल्लाह ओए ते बड़ी अफसोस वाली गल है ओ ते मैं ते अपनी की गल याद करा चढ़िया करे जे 20 साल ते मेरे पे उन बोल रही हो होया ये इते गल बड़ा होता है वो शादी की थी ते मोर जिंदू होया बड़ा मुझे तो दे पे ला या 20 साल तुम्हारा ही नहीं होया बड़ा बड़ा हसना सारी बाहर हो गल्ला मैं ते थंदे मार जा छक पे यूं जा मैं की मसला बन गया अच्छा अल्लाह रात में खुलिया की होया बुआ खुलिया अल्लाह नानी मेरी बाहर आई अल्लाह छड़ दे चुकिया सो मेरा बोल ओ जाकर आ हो रिड्डी जिंदा है अपना तेरी आखरी नेच मैं घर आया मेहरबानी करो इन्हें एक बार बुला लो और मारे मारिया तो मेरा है मारे तो उसमें के जाना ही हो रहे एयरपोर्ट और जा दिखाट दिखाटना ये साल नहीं ना एक बार उस्ताद जी और काल शुरू करो काल का नंबर है ये तो कौन तू मेरा खास चेला है तो मैं नुक्का पा के देना है खाट दिखाट एयरपोर्ट छेड़ रहा है फोन दे का मैं नंबर करा मैं कितना गाल दे हेलो की हाल है पुत्र ठीक है मैं तेरे अब्बे का दोस्त बात करना पाया बड़ा पुराना दोस्त है तू तो सुना ठीक है घर बार ठीक है तेरा प्यू मेरा बड़ा बड़ा शरीक है सजाने मैं उस्ताद तू गल करना पाया बना ले तू सुख तो लैन दे ते पुत्र कहने डेरे ते एक मिनट आ गई काम मैं जरूरी तेरे नाल मैं कल्ला ही आई थे कोई डर नहीं आ जाओ माँ सदकियाँ आ गई मेरी अरे मेरी सुनी अल्लाह आया तेरा बाप है मेरे ही कुछ नहीं तेरे फिकर ला रहा हाँ बोल तो तू बना हो माउंट बान मेरे नाल हो अल्लाह दी नेमत नाल हो मैं तेरे अब्बे का बड़ा पुराना दोस्त हाँ फलैंड बमजाई क्या मैं कोई ना आई
ਕੀ ਵਾਰ ਕਰਕੇ ਬੜਾ ਤੂੰ ਕੋਹ ਖਲਾਰੀ ਜਾਣੇ ਮੇਰਾ ਉਹਨੇ ਦਿਲ ਤੇ ਕੋਈ ਨਾ ਆਈ ਕਰੂ ਬੇਬੇ ਕੋਟ ਕੇ ਕਰਿਆ ਵੇ ਜਾ ਹੁਣ ਅੱਗੋਂ ਵਾਪਸ ਨਾ ਆਵੇ ਹੋਸ਼ ਨਾ ਕਰਦੀ ਆਪਣੇ ਘਰੇ ਵਾਲੇ ਦੀ ਸੁਣਾਣੀ ਕੌਣ ਨਹੀਂ ਇੰਨੀ ਵਧੀਆ ਆ ਗਈ ਤੇ ਇਨਕਾਰ ਰੱਖਿਆ ਕਰ ਮਾਰ ਬਾਨਾਂ ਜਾਂਦੇ ਨਹੀਂ ਪਏ ਮੈਨੂੰ ਕਈ ਨਾ ਇਸ ਮੇਰੇ ਨਾਲ ਬੜੀ ਭੈੜੀ ਵਰਤਣ ਕੀਤੀ ਹੈ ਕੱਲ ਰਾਤੀ ਜਾਂ ਕੀ ਕੀਤਾ ਫਿਰ ਸ਼ੈਰ ਮਾਰਿਆ ਨਹੀਂ ਚਾਚਾ ਹਾਂ ਤੈਨੂੰ ਜੇ ਸਾਰੀ ਦਿਹਾੜ ਥੱਕੀ ਪਈ ਗਈ ਕੰਮ ਕਾਰ ਕਰਕੇ ਇਹ ਟੁੱਟ ਜਾਂਦਾ ਚਵਲ ਜਾਂ ਖੰਭੇ ਤੇ ਪਿੱਛੂ ਇਹਦੇ ਬਾਅਦ ਮੇਰਾ ਸਿਰ ਖਾਂਦੀ ਰੱਖਦੇ ਕੋਈ ਜਿਹੜੀ ਬੇਬੇ ਜੋ ਜਾਣ ਦੇ ਕੱਪੜੇ ਮੇਰੇ ਕੋਲ ਧਵਾਉਂਦੀ ਜੇ ਰਾਤੀ ਆਇਆ ਮੈਂ ਬੇਟੀ ਆਈ ਰੋਟੀਆਂ ਪਕਾਉਣ ਸ਼ਰਾਬ ਨਾਲ ਕੌਣ ਬੈਠੇ ਆ ਕੀ ਵੀ ਕਰਦੀ ਹੈ ਧਾਰਾਂ ਦਿੱਤੀਆਂ ਰੋਟੀ ਲਿਆ ਰੋਟੀ ਲਿਆ ਰੋਟੀ ਲਿਆ ਬਾਅਦ ਮੇਰੇ ਕੋਲ ਛੇੜ ਆਈ ਤੂੰ ਗਲਤੀ ਕੀਤੀ ਰੋਟੀ ਤੇ ਮੈਂ ਆਖਿਆ ਲਿਆਉਣੀ ਆ ਪਈ ਲਿਆਉਣੀ ਆ ਕੀ ਤੇਰਾ ਸਬਰ ਚਾ ਕਰੋ ਬਹਿ ਜਾਓ ਉੱਥੇ ਮੰਜੇ ਤੇ ਨਹੀਂ ਬੈਠਾ ਕਿਆ ਗਿਆ ਆਇਆ ਦੋਵੇਂ ਮਾਰੀਆਂ ਨੇ ਇਸ ਰਾਹ ਚ ਮੇਰੀ ਮਹਿੰਦੀ ਵੀ ਇਸ ਨਹੀਂ ਲਾਣ ਦਿੱਤੀ ਮੇਰੇ ਪੰਜ ਛੜੀਆਂ ਨੇ ਮੇਰੀਆਂ ਚੁੜੀਆਂ ਸਾਰੀਆਂ ਪੰਜ ਚੜੀਆਂ ਨੇ ਉਹ ਤੇ ਨਾ ਦਸਣਾ ਕਿ ਦੋ ਦਲਾਣੀਆਂ ਦਾ ਲੜੀਆਂ ਤੇ ਇਸ ਮੇਰਾ ਕੱਖ ਨਾ ਹੀ ਛੱਡਣਾ ਚਾਚਾ ਉਹ ਕਰ ਲਾ ਗੱਲਾ ਉਹ ਦਲਾਣੀ ਨੇ ਮਾਰਨਾ ਖੰਦੀਰਾ ਤਾਂ ਹੀ ਤੇ ਤੇਰਾ ਕੱਦ ਨਹੀਂ ਵੱਧਾ ਪਿਆ ਖੰਦੀਰਿਆ ਇਹ ਗੱਲ ਕਰ ਜਿੱਤੂ ਨੇ ਮੇਰੇ ਮਾਰ ਛੱਡਿਆ ਜਿੱਤੂ ਦਾ ਤੇ ਹੋਇਆ ਹੀ ਨਹੀਂ ਤੇਰਾ ਹੋਇਆ ਤਾਂ ਤੂੰ ਤਾਂ ਵੀ ਦਲੀਲ ਜਿਹੜਾ ਮੈਂ ਪਹਿਲੇ ਬਚੋ ਤਾਂ ਤਾਂ ਵੀ ਨਹੀਂ ਸ਼ਾਦੀ ਕਰਨੀ ਬੜੀ ਮਜਬੂਰੀ ਹੈ ਅੱਗੇ ਤੇਰਾ ਰੰਗ ਚਿੱਟਾ ਤੇ ਹੋਰ ਚਿੱਟਾ ਹੋ ਜਾਏਗਾ ਠੀਕ ਆ ਅਤੇ ਹੁਣ ਪੋਤਰੇ ਮੇਰਾ ਬੜਾ ਪੁਰਾਣਾ ਚੇਲਾ ਮੇਰੇ ਲੈ ਕੇ ਜਿਵੇਂ ਨਾਰਾਜ਼ੀ ਹੋ ਜਾ ਤੇ ਨਾਲੇ ਉੱਥੇ ਪਰਚਾਈਆਂ ਸੋ ਸੋ ਨੱਕ ਝਾੜਦੀਆਂ ਨੇ ਭਰਾਵਾਂਗੇ ਨੱਕ ਝਾੜਦੀ ਹੈ ਤੂੰ ਅੱਲਾ ਉਹਨੂੰ ਕਬੂਲ ਫਰਮਾਇਆ ਜਾ ਇੱਕ ਦਿਨ ਇਨਸ਼ਾਅੱਲਾ ਆਮੀਨ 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 ਇਹ ਪੋਤਰੀ ਨਾਲ ਜਾ ਮੇਰਾ ਪੁੱਤਾ ਜੇ ਕੇ ਗੱਲ ਕਰਾਂ ਤਾਂ ਨਾਰਾਜ਼ੀ ਹੋ ਜਾ ਮੇਰਾ ਬੜਾ ਪੁਰਾਣਾ ਚੇਲਾ ਤੇ ਮੇਰੇ ਸਾਥ ਜਿੱਤੂ ਦੀ ਬੰਦਿਆਂ ਦੇ ਸਾਹਮਣੇ ਇੱਦਾਂ ਰੱਖ ਲੈ ਅੱਗੇ ਦੀ ਆਈ ਕੋਈ ਨਾ ਯਕੀਨ ਮੰਨ ਨਹੀਂ ਚਾਚਾ ਮੈਂ ਨੀ ਰਾਜ਼ੀ ਹੋਣਾ ਨਾਰਾਜ਼ੀ ਹੋ ਵੀ ਜਾ ਤੇਰੇ ਕੋ ਗੋਲੀ ਲੱਗ ਗਈ ਹੈ ਤੇ ਫਿਰ ਗੋਲੀ ਮਾਰ ਛੜਿਆ ਜੀ ਬੋਲੇ ਕੀ ਕਮੀ ਹੈ ਇੰਨਾ ਸੋਹਣਾ ਤੇਨ ਦਿੱਤਾ ਚੋਰ ਸ਼ਕਲ ਵੇਖ ਮੈਂ ਲੁੱਟੀ ਜਾਊ ਉਮੀਦ ਤੇ ਕੋਈ ਬਾਤ ਸਾਲਾਂ ਵਿੱਚ ਲੁੱਟਿਆ ਬਾਹਰ ਲੱਗਦਾ ਹੁਣ ਤੇ ਕੋਈ ਗਾ ਤਾਂ ਕੀ ਮੋਜ ਨਾ ਕਿ ਇੱਕ ਵਾਰ ਫੋਟ ਬਾਅਦ ਕੀ ਬਣਾ ਲਾ ਚਾਚਾ ਮੈਂ ਇਹਨਾਂ ਰਾਜ਼ੀ ਨਾ ਕਰਨਾ ਤੇ ਕੋਈ ਫੇਰ ਵਿੱਚ ਜਾਂਦੀ ਉੱਤੇ ਕਰ ਲੈਂਦੀਆਂ ਤੁਸੀਂ ਮੇਰੇ ਅੱਪੇ ਦੇ ਪੁਰਾਣੇ ਦੋਸਤ ਹੋ ਇਹ ਕੀ ਗੱਲ ਹੈ ਕਿ ਤੇਰਾ ਆਪਾ ਮੇਰਾ ਬਹੁਤ ਵੱਡਾ ਸ਼ਰੀਕ ਦਾ ਹੈ ਨਾਲੇ ਮੇਰੇ ਅੱਬੇ ਦੇ ਕੰਮੇ ਸੀ ਨਾਲ ਪੜ੍ਹਦੇ ਨੇ ਉਹ ਹੁਣ ਰਾਜ਼ੀ ਇਹਦੇ ਨਾਲ ਹੋ ਜਾ ਉੱਥੇ ਪਰਚਾਈਆਂ ਜਿਹੜਾ ਸੌ ਸੌ ਨੰਗ ਝਾੜਨੀਆਂ ਆਉਂਦੀਆਂ ਸਾਡੇ ਕੋਲ ਆਪਣਾ ਕਮੀਦਾ ਨੇ ਇੱਕ ਗੋਹੇ ਖਾ ਲੈ ਜੇ ਦੋਹਣੇ ਦਾ ਰਾਜ਼ੀ ਨਾ ਹੋ ਇੱਕ ਵਾਰ ਮੇਰੇ ਬੱਚਿਆਂ ਨੇ ਇੱਕ ਵਾਰ ਝੂਸੀ ਦੇ ਮੂੰਹ ਵਾਲੇ ਲੋ ਐ ਮਾਰ ਕਾ ਸ਼ਰਤ ਹੈ ਮੇਰੀ ਇੱਕ ਸ਼ਰਾਬ ਛੱਡਣੀ ਤੇ ਹੋਰ ਤੈਨੂੰ ਜ਼ਹਿਰ ਛੱਡਣੇ ਚੱਲ ਫਿਰ ਕਿਸੇ ਹੋਰ ਪਾਸੇ ਮੂੰਹ ਕਰ ਚਲੋ ਠੀਕ ਹੈ ਨਹੀਂ ਪੀਣ ਲੱਗਾ ਇੱਕ ਦਾ ਦੂਜਾ ਜਿਹੜੀ ਮੈਂ ਮੇਰੇ ਮਾਰੇ ਇਸ ਭਾਂਡੇ ਵੀ ਆਗੂ ਆਹ ਵੀ ਧੋਣੇ ਨੇ ਹੁਣ ਠੀਕ ਹੈ ਠੀਕ ਹੀ ਹੁਣ ਭਾਂਡੇ ਧੋ ਲੈ ਆਉਂਦਾ ਨਾ ਕਿ ਤੇਰਾ ਕੁੱਛੀ ਆਰਮੂ ਹੋ ਗਏ ਚਲੋ ਚਾਚਾ ਰਾਜ਼ੀ ਨਾਮ ਤੇ ਹੋ ਗਿਆ ਫਿਰ ਮੈਂ ਹੁਣ ਤੁਹਾਡੀ ਦਾਵਤ ਕਰਨੀ ਹੈ ਕਿਸੇ ਦਿਹਾੜੇ ਸਾਡੀ ਦਾਵਤ ਬੋਟੀ ਆਕਾਰ ਨਾ ਬਣਾ ਨਾ ਕਾ ਤੁਹਾਨੂੰ ਕੀ ਪਸੰਦ ਹੈ ਦਾਵਤ ਵਿੱਚ ਉਹ ਸਾਡੀ ਜ਼ਿੰਦਗੀ ਦੇ ਦੋਹੇ